जय वाल्मीकि जय वाल्मीकि जय वाल्मीकि। वाल्मीकि जय।
महाराज की जय। जो बोले सो निरपय, भगवान वाल्मीकि महाराज की जय। गुरु रूप साध संग जी, एक बार फिर असी भगवान वाल्मीकि जी मंदिर बैठफुट तो भगवान वाल्मीकि जी की पवित्र बाणी श्री योग विशेष महारामायण के विचार लैके आपके सामने रूबरू होए हाँ। आओ बाणी शुरू करने तो पहले आप उस प्रभु परमेश्वर को नमस्कार करिए। सचित आनंद रूप आत्मा नू जिस विच सर्व जीव पासते हन ते लीन हुंदे हन ते स्थित हुंदे हन ते जिस तो ज्ञाता ज्ञान ते ज्ञेयम दृष्टा दर्शन ते दृश्य करता कारण ते क्रिया सिद्ध हुंदे हन ते जिस आनंद दे कारण करके संपूर्ण विश्व आनंदवान है ते जिस आनंद करके जीव जिउंदे हन उस आनंद रूप आत्मा नू नमस्कार है। गुरु प्यारी साध संग जी, असी भगवान वाल्मीकि मंदिर बैठफुट वालों कांशी टीवी का धन्यवाद करते हाँ, जिन्हों के माध्यम राही असी आप दे नाल भगवान वाल्मीकि जी की बाणी लैके जुड़ रहे हाँ। पिछले हफ्ते जो प्रसंग की समाप्ति हुई सी उस विच भगवान वाल्मीकि जी ने सानू अखीर ते यही उपदेश किया सी कि ये जो परम रूप जगत जगत है ये मूर्खां नू सच लगता है, असल विच कुछ नहीं है। मन जद फुरने तो रहत होवे तां जगत भावना मात्र है कि यह जो संसार है साढ़े सामने असी देखते हाँ ये मूर्खां नू सच लगता है, पर जदों साढ़े मन दे विचों जो फुरना उठता है उन्हों असी बंद कर दिए अपने मन नू अपने काबू विच कर लिए ते ये जो संसार है इहदी भावना अपने आप ही दूर हो जाती है। अज का जो प्रसंग है उस विच भगवान वाल्मीकि जी सानू उपदेश करते हैं और गुरु प्यारी साध संग जी इस बाणी का उपदेश श्री रामचंद्र जी नू उन्हां दे गुरु वशिष्ठ जी कोलों मिलिया सी और रामचंद्र जी नू ब्रह्म ज्ञान की प्राप्ति हुई सी। भगवान वाल्मीकि जी समझाते हैं जब भावना आत्म वल वधदी है तद आत्मा की प्राप्ति हुंदी है ते अविद्या नष्ट हो जाती है कि जदों साडी भावना जिहड़ी है आत्मा वल जाती है असी अपने अंदर झाती मारते हाँ अपनी आत्मा दे नाल जुड़ते हाँ तो फिर सानू वो प्रभु परमेश्वर जिहड़ा आत्मा दे रूप दे विच साडे अंदर विराजमान है उसकी प्राप्ति होंदी है ते साडी जिहड़ी अविद्या भाव जो अज्ञानता है वह दूर हो जाती है नष्ट हो जाती है। मन दे चलण दा नाम अविद्या है और ये जिहड़ा साडा मन है जिन्नी देर तक मन साडा चलायमान है संसार वल सानू खिंचदा है यह ही सब तो वड्डी अविद्या वाली गल है अज्ञानता वाली गल है। अविद्या का मतलब ही यह है कि साडा जिहड़ा मन है वह संसार की तस्वीर खिंचदा है और फिर सानू संसार वल खिंच के लै जांदा है और असी संसार नू सोहना समझ के उहदे पदार्थां नू सोहना समझ के उहनां नू प्राप्त करन की कोशिश करते हाँ, पर असी यह नहीं सोचते कि इस मन का करके असी वो प्रभु परमेश्वर तो दूर होने जाने हाँ। जब आत्मा वल चलना हुंदा है तद अविद्या नष्ट हो जाती है, पर भगवान वाल्मीकि जी समझाते हैं कि जदों तुसी आत्मा वल चलते हाँ तुसी अपने मन नू बाहर मुखी जो होया होया है इसनू अंतरमुखी करके अपने सच्चे सुभाव जिहड़ी साडी आत्मा उहदे नाल जुड़दे हाँ जिहड़ा साडा सच्चा स्वरूप है तो यह जिहड़ी अविद्या है ये नष्ट हो जाती है भाग के साडे विचों अज्ञानता दूर हो जाती है। जिवें राजे अगे मंत्री ते टहलू कम करते हैं तिवें ही मन अगे इंद्रियां कम करदियां हन। सो भगवान वाल्मीकि जी सानूं उदाहरण दे के समझाते हैं कि जिस तरह राजा हुंदा है उहदा मंत्री हुंदा है होर टहलुए
टहल करन वाले सेवादार जो हुंदे हन वो सारे राजे लई काम करदे हन। बिल्कुल इसे ही तरह ये जो साडा मन है इहदे अगे जो साडियां इंद्रियां हन ये काम करदियां हन। इंद्रियां की हन? साडे जो जिन्हां नूं असीं सेंसिस कह दईए साडे जो हन या साडी जिहड़े शरीरक ਜ਼ਰੂਰਤਾਂ ਹਨ। ਬਾਹਰਲੇ ਵਿਸ਼ੇ ਪਦਾਰਥਾਂ ਦੀ ਭਾਵਨਾ ਛੱਡ ਕੇ ਤੁਸੀਂ ਅੰਦਰ ਆਤਮਾ ਦੀ ਭਾਵਨਾ ਕਰੋ ਤਦ ਆਤਮ ਪਦ ਨੂੰ ਪ੍ਰਾਪਤ ਹੋਵੋਗੇ। ਸੋ ਭਗਵਾਨ ਵਾਲਮੀ ਜੀ ਦੇਖੋ ਸਾਨੂੰ ਯੁਕਤੀ ਦੱਸਦੇ ਹਨ ਕਿ ਅਸੀਂ ਕਿਸ ਤਰ੍ਹਾਂ ਇਸ ਸੰਸਾਰ ਤੋਂ ਬੇਮੁੱਖ ਹੋਣਾ ਹੈ। ਇਹ ਜਿਹੜੇ ਬਾਹਰਲੇ ਵਿਸ਼ੇ ਪਦਾਰਥ ਹਨ, ਇਹ ਸੰਸਾਰੀ ਜੋ ਵਿਸ਼ੇ ਹਨ, ਪਦਾਰਥ ਹਨ, ਇਹਨਾਂ ਦੀ ਭਾਵਨਾ ਅਸੀਂ ਆਪਣੇ ਵਿੱਚੋਂ ਦੂਰ ਕਰਨੀ ਹੈ ਅਤੇ ਸਾਡੇ ਅੰਦਰ ਜੋ ਆਤਮਾ ਹੈ ਅਸੀਂ ਉਹਦੀ ਭਾਵਨਾ ਕਰਨੀ ਹੈ, ਉਹਦੇ ਨਾਲ ਜੁੜਨਾ ਹੈ। ਫਿਰ ਅਸੀਂ ਆਤਮ ਪਦ ਪਾਵ ਕੇ ਉਸ ਪਦ ਨੂੰ ਪ੍ਰਾਪਤ ਕਰਾਂਗੇ ਜਿੱਥੇ ਸਾਡਾ ਪਰਮਾਤਮਾ ਦੇ ਨਾਲ ਮਿਲਾਪ ਹੋਵੇਗਾ। ਜਿਨ੍ਹਾਂ ਮਨੁੱਖਾਂ ਨੇ ਅੰਤਕਰਨ ਵਿੱਚ ਆਤਮਾ ਦੀ ਭਾਵਨਾ ਦਾ ਯਤਨ ਕੀਤਾ ਹੈ ਉਹ ਸ਼ਾਂਤੀ ਨੂੰ ਪ੍ਰਾਪਤ ਹੁੰਦੇ ਹਨ। ਔਰ ਉਹ ਜਿਹੜੇ ਅੱਛੇ ਲੋਕ ਹਨ, ਸ੍ਰੇਸ਼ਟ ਲੋਕ ਹਨ, ਜਿਨ੍ਹਾਂ ਨੇ ਆਪਣੇ ਮਨ ਨੂੰ ਆਪਣੀ ਆਤਮਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਯਤਨ ਕੀਤਾ ਹੈ, ਉਹ ਉਹਨਾਂ ਦਾ ਮਨ ਜਿਹੜਾ ਹੈ ਉਹਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ ਆਤਮਾ ਦੇ ਨਾਲ ਜੁੜ ਕੇ, ਅਤੇ ਉਹ ਜੀਵ ਹਮੇਸ਼ਾ ਹਮੇਸ਼ਾ ਲਈ ਸ਼ਾਂਤ ਹੋ ਜਾਂਦੇ ਹਨ। ਉਹਨਾਂ ਦੀ ਜਿਹੜੀ ਭੱਜ ਦੌੜ ਹੈ ਸੰਸਾਰ ਦੀ, ਜਿਹੜੀ ਉਹਨਾਂ ਨੂੰ ਟਿਕਣ ਨਹੀਂ ਦਿੰਦੀ, ਜਿਹੜੀ ਜਿਸ ਦਾ ਕਰਕੇ ਉਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ, ਉਹਨਾਂ ਨੂੰ ਫਿਰ ਆਪਣੇ ਮਨ ਨੂੰ ਆਪਣੀ ਆਤਮਾ ਦੇ ਟਿਕਾ ਕੇ ਸ਼ਾਂਤੀ ਮਿਲਦੀ ਹੈ। ਜੋ ਪਦਾਰਥ ਆਦਿ ਵਿੱਚ ਨਹੀਂ ਹੁੰਦਾ ਉਹ ਅੰਤ ਵਿੱਚ ਵੀ ਨਹੀਂ ਰਹਿੰਦਾ, ਇਸ ਲਈ ਜੋ ਕੁਛ ਦਿਸਦਾ ਹੈ ਉਹ ਸਭ ਬ੍ਰਹਮ ਸਤਾ ਹੈ। ਸੋ ਭਗਵਾਨ ਵਾਲਮੀਕਿ ਸਮਝਾਉਂਦੇ ਹਨ ਕਿ ਜਿਹੜੀ ਚੀਜ਼ ਪਦਾਰਥ ਦੇ ਵਿੱਚ ਸ਼ੁਰੂ ਤੋਂ ਨਹੀਂ ਹੁੰਦੀ ਅਤੇ ਉਹ ਅੰਤ ਵਿੱਚ ਵੀ ਨਹੀਂ ਰਹਿੰਦੀ, ਇਸ ਲਈ ਜੋ ਕੁਛ ਦਿਸਦਾ ਹੈ ਉਹ ਸਭ ਬ੍ਰਹਮ ਸਤਾ ਭਾਵ ਕਿ ਪਰਮਾਤਮਾ ਦੀ ਸ਼ਕਤੀ ਹੈ, ਪਰਮਾਤਮਾ ਦਾ ਹੀ ਚਮਤਕਾਰ ਹੈ। ਉਸ ਤੋਂ ਕੁਝ ਵੱਖ ਨਹੀਂ ਅਤੇ ਜੋ ਵੱਖ ਲੱਗਦਾ ਉਹ ਮਨ ਮਾਤਰ ਹੈ ਕਿ ਪਰਮਾਤਮਾ ਤੋਂ ਕੋਈ ਵੀ ਚੀਜ਼ ਵੱਖਰੀ ਨਹੀਂ ਹੈ। ਪਰਮਾਤਮਾ ਦੀ ਸ਼ਕਤੀ ਸਾਰੇ ਪਾਸੇ ਕੰਮ ਕਰਦੀ ਹੈ ਅਤੇ ਉਹ ਤੋਂ ਜੋ ਵੱਖਰੀ ਚੀਜ਼ ਹੈ ਉਹ ਸਾਡੇ ਮਨ ਦਾ ਕਰਕੇ ਹੈ। ਉਹ ਮਨੋ ਮਾਤਰ ਉਹ ਚੀਜ਼ ਹੈ ਜਿਹੜੀ ਪਰਮਾਤਮਾ ਤੋਂ ਵੱਖਰੀ ਹੈ। ਤੁਹਾਡਾ ਸਰੂਪ ਵਿਕਾਰ ਰਹਿਤ ਹੈ ਅਤੇ ਆਦਿ ਅੰਤ ਰਹਿਤ ਬ੍ਰਹਮ ਤੱਤ ਹੈ ਕਿ ਸਾਡਾ ਜਿਹੜਾ ਸੱਚਾ ਸਰੂਪ ਹੈ, ਜੋ ਸਾਡੀ ਆਤਮਾ ਹੈ, ਉਹਦੇ ਵਿੱਚ ਜਿਸ ਤਰ੍ਹਾਂ ਪਰਮਾਤਮਾ ਹੈ ਬਿਲਕੁਲ ਉਸੇ ਹੀ ਤਰ੍ਹਾਂ ਹੈ, ਉਹਦੇ ਵਿੱਚ ਕੋਈ ਵਿਕਾਰ ਨਹੀਂ ਹੈ। ਅਤੇ ਸਾਡੀ ਆਤਮਾ ਆਦਿ ਔਰ ਅੰਤ, ਉਹਦੀ ਸ਼ੁਰੂਆਤ ਅਤੇ ਅੰਤ ਤੋਂ ਉਹ ਰਹਿਤ ਹੈ, ਜਿਸ ਤਰ੍ਹਾਂ ਪਰਮਾਤਮਾ ਹੈ ਬਿਲਕੁਲ ਉਸੇ ਹੀ ਤਰ੍ਹਾਂ ਸਾਡੀ ਆਤਮਾ ਹੈ। ਪਰਮਾਤਮਾ ਔਰ ਆਤਮਾ ਦੇ ਵਿੱਚ ਕੋਈ ਫਰਕ ਨਹੀਂ ਹੈ, ਆਤਮਾ ਪਰਮਾਤਮਾ ਦੀ ਅੰਸ਼ ਹੈ। ਤੁਸੀਂ ਕਿਉਂ ਸੋਗ ਕਰਦੇ ਹੋ? ਆਪਣਾ ਪੁਰਸ਼ਾਰਥ ਕਰਕੇ ਸੰਸਾਰ ਦੀ ਭੋਗ ਵਾਸਨਾ ਨੂੰ ਮੁੱਢ ਤੋਂ ਉਖਾੜੋ ਅਤੇ ਆਤਮ ਪਦ ਦਾ ਅਭਿਆਸ ਕਰੋ ਤਾਂ ਕਿ ਦ੍ਰਿਸ਼ ਭਰਮ ਮਿਟ ਜਾਵੇ। ਸੋ ਭਗਵਾਨ ਵਾਲਮੀ ਜੀ ਕਰਦੇ ਕਿ ਕਿਹੜੀ ਚੀਜ਼ ਦਾ ਤੁਹਾਨੂੰ ਸੋਗ ਹੈ, ਕਿਹੜੀ ਚੀਜ਼ ਦਾ ਤੁਹਾਨੂੰ ਤੁਸੀਂ ਅਫਸੋਸ ਕਰਦੇ ਹੋ? ਤੁਸੀਂ ਆਪਣਾ ਪੁਰਸ਼ਾਰਥ ਕਰਨਾ ਹੈ। ਪੁਰਸ਼ਾਰਥ ਕੀ ਹੈ? ਜਿਸ ਤਰ੍ਹਾਂ ਸਾਨੂੰ ਬਾਣੀ ਦੱਸਦੀ ਹੈ ਉਸ ਦੇ ਮੁਤਾਬਿਕ ਅਸੀਂ ਆਪਣੇ ਕਾਰਜ ਕਰਨੇ ਹਨ। ਸਾਡਾ ਰਹਿਣਾ ਬਹਿਣਾ ਜੋ ਹੈ ਉਸ ਦੇ ਮੁਤਾਬਿਕ ਹੋਣਾ ਚਾਹੀਦਾ ਹੈ ਅਤੇ ਫਿਰ ਅਸੀਂ ਇਹ ਸੰਸਾਰ ਦੀ ਜਿਹੜੀ ਭਾਵਨਾ ਸਾਡੇ ਵਿੱਚ ਹੈ ਇਹਨੂੰ ਜੜੋਂ ਉਖਾੜ ਸਕਦੇ ਹਾਂ ਤਾਂ ਫਿਰ ਜਦੋਂ ਅਸੀਂ ਆਤਮ ਪਦ ਪਾਵ ਕੇ ਆਪਣੀ ਆਤਮਾ ਦੇ ਨਾਲ ਜੁੜ ਕੇ ਜਦੋਂ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਾਂਗੇ, ਅਭਿਆਸ ਕਰਾਂਗੇ, ਤਾਂ ਇਹ ਜੋ ਦ੍ਰਿਸ਼ ਪਰਮ ਪਾਵ ਕੇ ਇਹ ਜੋ ਸੰਸਾਰ ਜੋ ਹੈ ਸਾਡੇ ਸਾਹਮਣੇ, ਇਹ ਜੋ ਪਰਮ ਇੱਕ ਸਾਡੇ ਸਾਹਮਣੇ ਆ ਗਿਆ ਹੈ ਇਹ ਮਿਟ ਜਾਵੇਗਾ। ਸਾਡੇ ਲਈ ਸਾਰੇ ਪਾਸੇ ਫਿਰ ਉਹ ਪਰਮਾਤਮਾ ਦੀ ਸ਼ਕਤੀ ਹੀ ਰਹਿ ਜਾਵੇਗੀ, ਅਸੀਂ ਉਸ ਦਾ ਅਨੁਭਵ ਕਰਾਂਗੇ। ਔਰ ਪਰਮਾਤਮਾ ਦੇ ਸ਼ਕਤੀ ਜੋ ਹੈ ਉਸ ਦਾ ਅਨੁਭਵ ਕਰਕੇ, ਜਿਸ ਤਰ੍ਹਾਂ ਪਰਮਾਤਮਾ ਹਮੇਸ਼ਾ ਆਨੰਦ ਦੇ ਵਿੱਚ ਹੈ, ਸ਼ਾਂਤ ਪੂਰਵਕ ਹੈ, ਅਸੀਂ ਵੀ ਉਸੇ ਤਰ੍ਹਾਂ
आनंदित हो जावांगे, शांत पूर्वक हो जावांगे। इस संसार की वासना का उदय होना जरा मरण ते मोह देण वाला है। सो भगवान वाल्मीकि जी सानू समझाउंदे हन कि जिन्नी देर तक साडे विच इह संसार की वासना है उन्नी देर तक इस संसार दे जन्म लेना और फिर साडा इस संसार तो विदा हो जाना, भाव कि मरना जीना संसार दे विच, इह मोह साडे विच बन जांदा है। क्योंकि साडा मोह जिहड़ा है संसार दे नाल है, असीं इह जिहड़ा आउण जाण दा चक्कर है इस तों फिर निकल नहीं सकते। जब सरूप दा प्रमाद हुंदा है तां जीव दी इह कल्पना उठती है ते आकाश रूपी बेअंत वाया नाल बंधन विच पैंदा हुंदा है। सो इह भगवान वाल्मीकि जी सानूं समझाउण दी कोशिश करदे हन कि क्योंकि सानूं साडी आत्मा दे बारे कोई ज्ञान नहीं, सानूं साडी आत्मा दे बारे कुछ पता नहीं है, और इस तरह करके साडी जो इह संसारी जिहड़ी कल्पना है ਉਹ ਸਾਡੇ ਮਨ ਦੇ ਵਿੱਚੋਂ ਉੱਠਦੀ ਹੈ ਅਤੇ ਫਿਰ ਅਸੀਂ ਜਿਸ ਤਰ੍ਹਾਂ ਫਾਇਦੇ ਦੇ ਨਾਲ ਜਾਨਵਰ ਨੂੰ ਬੰਨ੍ਹ ਦਿੱਤਾ ਜਾਂਦਾ ਹੈ, ਇਸੇ ਤਰ੍ਹਾਂ ਸਾਨੂੰ ਸੰਸਾਰੀ ਫਾਇਦੇ ਨਾਲ ਮੰਦਾ ਕਰਕੇ ਅਸੀਂ ਵੱਧ ਜਾਂਦੇ ਹਾਂ। ਔਰ ਇੱਕ ਵਾਰੀ ਜਦੋਂ ਅਸੀਂ ਸੰਸਾਰ ਦੇ ਨਾਲ ਇਸ ਸਾਡਾ ਬੰਧਨ ਬਣ ਜਾਂਦਾ ਹੈ ਤਦ ਵਾਸ਼ਨਾ ਹੋਰ ਵੱਧ ਜਾਂਦੀ ਹੈ ਅਤੇ ਆਖਦਾ ਹੈ ਕਿ ਇਹ ਮੇਰੇ ਪੁੱਤਰ ਹਨ, ਇਹ ਮੇਰਾ ਤਨ ਹੈ, ਇਹ ਮੇਰੇ ਸੰਬੰਧੀ ਹਨ, ਇਹ ਮੈਂ ਹੈ, ਇਹ ਹੋਰ ਹੈ। ਸੋ ਜਦੋਂ ਸਾਡੀ ਵਾਸਨਾ ਦਾ ਕਰਕੇ ਅਸੀਂ ਮੁਕੰਮਲ ਤੌਰ 'ਤੇ ਇਸ ਸੰਸਾਰ ਦੇ ਨਾਲ ਵੱਧ ਜਾਂਦੇ ਹਾਂ ਤਾਂ ਫਿਰ ਸਾਡੇ ਵਿੱਚ ਇਹ ਭਾਵਨਾ ਉੱਠਦੀ ਹੈ, ਅਸੀਂ ਸੰਸਾਰੀ ਬਣ ਜਾਂਦੇ ਹਾਂ ਕਿ ਇਹ ਮੇਰੇ ਪੁੱਤਰ ਹਨ, ਇਹ ਮੇਰਾ ਤਨ ਹੈ, ਇਹ ਮੇਰੇ ਸੰਬੰਧੀ ਹਨ, ਇਹ ਮੈਂ ਹਾਂ, ਇਹ ਹੋਰ ਹੈ। ਇਹ ਜੋ ਵਾਸਨਾ ਦਾ ਕਰਕੇ ਇਹ ਜਿਹੜੀ ਭਾਵਨਾ ਸਾਡੇ ਵਿੱਚ ਬਣ ਜਾਂਦੀ ਹੈ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸੰਸਾਰ ਇੱਕ ਭਰਮ ਹੈ। ਇਹ ਜੋ ਸੰਸਾਰ ਦੀ ਤਸਵੀਰ ਹੈ ਮਨ ਨੇ ਖਿੱਚੀ ਹੈ, ਜੇ ਸੰਸਾਰ ਇੱਕ ਭਰਮ ਹੈ ਤਾਂ ਇਹਦੇ ਵਿੱਚ ਜੋ ਵੀ ਚੀਜ਼ਾਂ ਹਨ ਸਾਰੀਆਂ ਉਹ ਇੱਕ ਭਰਮ ਹੈ, ਸੱਚ ਨਹੀਂ ਹਨ। ਇਸ ਕਰਕੇ ਇਹ ਵਾਸਨਾ ਦਾ ਕਰਕੇ ਅਸੀਂ ਸੰਸਾਰ ਦੇ ਨਾਲ ਆਪਣੇ ਆਪ ਨੂੰ ਜੋੜ ਲੈਂਦੇ ਹਾਂ ਅਤੇ ਅਸੀਂ ਮਰਨ ਜੀਣ ਦੇ ਚੱਕਰ ਦੇ ਵਿੱਚ ਪੈ ਜਾਂਦੇ ਹਾਂ, ਔਰ ਅਸੀਂ ਆਪਣੇ ਰਿਸ਼ਤੇ ਨਾਤੇ ਇਸ ਸੰਸਾਰ ਦੇ ਵਿੱਚ ਬਣਾ ਲੈਂਦੇ ਹਾਂ, ਹੋਰ ਸਾਡੇ ਵਿੱਚ ਬਹੁਤ ਸੰਸਾਰੀ ਵਿਸ਼ੇ ਵਿਕਾਰ ਪੈਦਾ ਹੋ ਜਾਂਦੇ ਹਨ। ਜਿਸ ਸਰੀਰ ਨਾਲ ਮਿਲ ਕੇ ਇਹ ਕਲਪਨਾ ਕਰਦਾ ਹੈ ਉਹ ਸਰੀਰ ਖਾਲੀ ਰੂਪ ਹੈ। ਸੋ ਦੇਖੋ ਇੱਥੋਂ ਤੱਕ ਭਗਵਾਨ ਵਾਲਮੀਕਿ ਜੀ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ ਕਿ ਜਿਹੜੇ ਸਰੀਰ ਦੇ ਨਾਲ ਮਿਲ ਕੇ ਅਸੀਂ ਇਹ ਸੰਸਾਰੀ ਕਲਪਨਾ ਕਰਦੇ ਹਾਂ, ਇਹ ਸਰੀਰ ਵੀ ਜੇ ਦੇਖਿਆ ਜਾਵੇ ਤਾਂ ਖਾਲੀ ਰੂਪ ਹੈ। ਇਹਦੇ ਵਿੱਚੋਂ ਆਤਮਾ ਨਿਕਲ ਜਾਂਦੀ ਹੈ ਅਤੇ ਇੱਕ ਮਿੱਟੀ ਦਾ ਢੇਰ ਬਣ ਜਾਂਦਾ ਹੈ, ਬਿਲਕੁਲ ਖਾਲੀ ਹੋ ਜਾਂਦਾ ਹੈ। ਜਿਵੇਂ ਹਵਾ ਗੋਲੇ ਨਾਲ ਤ੍ਰਿਣ ਉੱਡਦੇ ਹਨ, ਤਿਵੇਂ ਅਵਿਦਿਆ ਰੂਪੀ ਵਾਸ਼ਨਾ ਨਾਲ ਸਰੀਰ ਉੱਡਦੇ ਹਨ। ਕਿ ਦੇਖੋ ਜਿਸ ਤਰ੍ਹਾਂ ਪਾਣੀ ਹੁੰਦਾ ਹੈ, ਨਦੀਆਂ ਹੁੰਦੀਆਂ ਹਨ, ਸਮੁੰਦਰ ਹੁੰਦਾ ਹੈ, ਜਦੋਂ ਹਵਾ ਤੇਜ਼ ਚੱਲਦੀ ਹੈ ਤਾਂ ਉਹਦੇ ਵਿੱਚੋਂ ਹਵਾ ਜਿਹੜੀ ਹੈ ਗੋਲੇ ਬਣ ਕੇ ਉਹਦੇ ਵਿੱਚੋਂ ਪਾਣੀ ਦੇ ਵਿੱਚ ਉੱਡਦੇ ਹਨ, ਪਰ ਹੁੰਦੇ ਉਹ ਕੁਝ ਵੀ ਨਹੀਂ ਹੈ। ਬਿਲਕੁਲ ਇਸੇ ਹੀ ਤਰ੍ਹਾਂ ਕਿਉਂਕਿ ਸਾਡੇ ਵਿੱਚ ਅਵਿੱਦਿਆ ਹੈ ਭਾਵ ਅਗਿਆਨਤਾ ਹੈ, ਇਹ ਵਿੱਦਿਆ ਰੂਪੀ ਅਗਿਆਨਤਾ ਰੂਪੀ ਵਾਸਨਾ ਦਾ ਕਰਕੇ ਉਹ ਗੋਲਿਆਂ ਵਾਂਗੂ ਇਹ ਸਰੀਰ ਉੱਡਦੇ ਫਿਰਦੇ ਹਨ ਪਰ ਅੰਦਰੋਂ ਬਿਲਕੁਲ ਖਾਲੀ ਹੈ। ਇਹ ਆਤਮਾ ਤੋਂ ਬਗੈਰ ਇਹ ਸਰੀਰ ਦੀ ਕੋਈ ਹੋਂਦ ਨਹੀਂ ਰਹਿ ਜਾਂਦੀ। ਮੇਰਾ ਤੇਰਾ ਆਦਿਕ ਜਗਤ ਅਗਿਆਨੀ ਨੂੰ ਲੱਗਦਾ ਹੈ ਅਤੇ ਗਿਆਨਵਾਨ ਨੂੰ ਸਿਰਫ ਸੱਚ ਬ੍ਰਹਮ ਹੀ ਲੱਗਦਾ ਹੈ ਕਿ ਇਹ ਜੋ ਅਗਿਆਨੀ ਜੀਵ ਹਨ ਇਹਨਾਂ ਦੇ ਵਿੱਚ ਹੀ ਇਹ ਮੇਰਾ ਹੈ, ਇਹ ਤੇਰਾ ਹੈ। ਇਹ ਜੋ ਭਾਵਨਾ ਆ ਜਾਂਦੀ ਹੈ ਇਹ ਗਿਆਨਤਾ ਦਾ ਕਾਰਨ ਹੈ, ਅਵਿੱਦਿਆ ਦਾ ਕਾਰਨ ਹੈ। ਪਰ ਜਿਹੜੇ ਗਿਆਨੀ ਜੀਵ ਹਨ, ਜਿਨ੍ਹਾਂ ਨੇ ਸੰਤ ਮਹਾਤਮਾ ਦੀ ਸੰਗਤ ਕੀਤੀ ਹੈ, ਜਿਨ੍ਹਾਂ ਨੇ ਸਤਸੰਗ ਦੇ ਵਿੱਚ ਆ ਕੇ ਬਾਣੀ ਨੂੰ ਪੜ੍ਹਿਆ ਹੈ, ਸੁਣਿਆ ਹੈ, ਉੱਤੇ ਅਮਲ ਕੀਤਾ ਹੈ, ਉਹਨਾਂ ਲਈ ਸਿਰਫ ਸਾਰੇ ਪਾਸੇ ਉਹਨਾਂ ਨੂੰ ਸੱਚਾ
प्रभु परमेश्वर ही नज़र आता है, उन्होंने सारे पास पाप ईश्वर की शक्ति ही नज़र आती है। जिमें रस्सी के ना जानन नाल सप लगता है तो रस्सी के पूरे ज्ञान नाल सप का भरम नष्ट हो जाता है, तिवें ही आत्मा के अग्ञान करके जगत लगता है तो आत्मा के पूरे ज्ञान नाल जगत भरम नष्ट हो जाता है। इसलिए तुसी आत्मा की भावना करो। सो एक बार फिर तो भगवान वाल्मीकि जी सानू बड़ी सोहने उदाहरण दे के समझाते हैं कि कई बार रस्सी पई हुंदी है, दूरों इस तरह लगता है कि सप है और असी कोल जाने हाँ तो असी कहने कि सप नहीं, यह तो रस्सी है, मनु एक भुलेखा पिया है। सो जो असी रस्सी नू जान लैने हाँ ते फिर उस सप का जिहड़ा भरम हुंदा है वह नष्ट हो जाता, सप का भरम निकल जाता है। बिल्कुल इस ही तरह साड़ी जो आत्मा है उस प्रभु परमेश्वर की अंश जो साढ़े अंदर विराजमान है, असी उस तो अपने आप को दूर कर लेने हाँ, असी अपने आप को मन ना जोड़ते हाँ और अज्ञानता दा करके असी सारे पासे संसार देखते हाँ। तो जो साडे विच आत्मिक ज्ञान आ जाता है तो फिर ये जो जगत परम है नष्ट हो जाता है। जिस तरह रस्सी चों सप दा परम दूर हो गया सी, बिल्कुल इस ही तरह जदों साडे विच परमात्मा दे नाम दा ज्ञान आ जाता है तो फिर ये जगत परम जिहड़ा है वह नष्ट हो जाता है। इसलिए सानूं हमेशा ही कोशिश करनी चाहीदी है कि किसी ना किसी तरह असी अपनी आत्मा की भावना करिए। मन जो साडा बाहर मुखी होया होया है, किसी ना किसी तरह इसनों अंतरमुखी करिए और साढ़े अंदर जो साडा सच्चा स्वभाव साडा सच्चा स्वरूप वो परमात्मा की अंश जो आत्मा के रूप के विराजमान है, सानू उहदी भावना करनी चाहीदी है। सारे साढ़े भरम दूर हो जाएंगे तो असी आत्मा दे नाल जुड़ के परमात्मा नू पा सकते हाँ। गुरु प्यारी साहब संगत जी, ब्रेक का समा आ रहा है। ब्रेक तो बाद असी एक बार फिर तो भगवान वाल्मीकि जी की पवित्र बाणी लैके आप दे नाल जुड़ांगे। जो बोले सो निरपै, भगवान वाल्मीकि महाराज की जय। जो बोले सो निरपै, वाल्मीकि महाराज की जय। जो बोले सो निरपै, सतगुरु रविदास महाराज की जय। जगते सतगुरु वाल्मीकि दा प्रभु गुरु।
की ना ये दुनिया ते ना तरकी ना ये दुनिया ते कदे ਤੇ ਹੱਥ ਉਸ ਨੂੰ ਦੁਆਏ
ਦੀ ਪ੍ਰਭੂ ਗੁਰੂ ਵਾਲੀ ਕੀ ਦਾ ਜੇ ਸਦਕਾ ਜਸ ਤੇਨਾ ਹੁੰਦਾ ਨਾ ਪਾਇਆ ਜੀ ਬੇਸਤ ਭਗਵਾਨ ਸੀ ਕ੍ਰਿਸ਼ਨ ਸੰਖ ਵਜ ਨਾ ਪਾਇਆ ਜੀ ਪ੍ਰਭੂ ਬਾਲ ਕੀ ਆਏ ਤਾਂ ਸੰਪੂਰਨ ਜਗ ਹੋ ਪਾਇਆ ਜੀ ਪ੍ਰਭੂ ਗੁਰੂ ਬਾਲ ਕੀਤਾ ਜੇ ਸਦਕਾ ਜਗ ਤੇ ਨਾ ਹੁੰਦਾ ਨਾ ਧਰਤੀ ਨਾ ਇਹ ਦੁਨੀਆ ਤੇ ਕਦੇ ਵੀ ਆਸਮਾ ਹੁੰਦਾ ਪ੍ਰਭੂ ਗੁਰੂ ਬਾਲ ਕੀਤਾ ਜੇ ਸਦਕਾ ਜਗ ਤੇ ਨਾ ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗੁਰੂ ਰੂਪ ਸਤਸੰਗ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਅਸੀਂ ਭਗਵਾਨ ਵਾਲਮੀਕ ਜੀ ਦੀ ਪਵਿੱਤਰ ਬਾਣੀ ਸ਼੍ਰੀ ਯੋਗ ਵਿਸ਼ੇਸ਼ ਮਹਾਰਾਮਾਇਣ ਦੇ ਵਿਚਾਰ ਲੈ ਕੇ ਆਪ ਦੇ ਨਾਲ ਜੁੜਦੇ ਹਾਂ। ਗੁਰੂ ਪਿਆਰੇ ਸਤਸੰਗ ਜੀ, ਭਗਵਾਨ ਵਾਲਮੀਕ ਜੀ ਸਾਨੂੰ ਉਪਦੇਸ਼ ਕਰਦੇ ਹਨ ਕਿ ਰੱਸੀ ਔਰ ਸੱਪ ਦੀ ਗੱਲ ਹੋਈ ਸੀ ਬ੍ਰੇਕ ਤੋਂ ਪਹਿਲਾਂ ਕਿ ਰੱਸੀ ਵਿੱਚ ਦੋ ਵਿਕਲਪ ਹੁੰਦੇ ਹਨ, ਇੱਕ ਰੱਸੀ ਦਾ ਅਤੇ ਦੂਸਰਾ ਸੱਪ ਦਾ। ਉਹ ਦੋਵੇਂ ਵਿਕਲਪ ਅਗਿਆਨੀ ਨੂੰ ਹੁੰਦੇ ਹਨ, ਗਿਆਨੀ ਨੂੰ ਨਹੀਂ ਹੁੰਦੇ। ਕਿ ਰੱਸੀ ਜਿਹੜੀ ਹੈ ਉਸ ਦੇ ਬਾਰੇ ਭਗਵਾਨ ਵਾਲਮੀਕ ਜੀ ਸਾਨੂੰ ਦੱਸਦੇ ਹਨ ਕਿ ਉਹਦੇ ਵਿੱਚ ਦੋ ਵਿਕਲਪ ਉੱਠਦੇ ਹਨ, ਇੱਕ ਰੱਸੀ ਜਿਹੜੀ ਹੈ ਰੱਸੀ ਦਾ ਅਤੇ ਦੂਸਰਾ ਜਿਹੜਾ ਸਾਨੂੰ ਭੁਲੇਖਾ ਪਿਆ ਸੀ ਕਿ ਇਹ ਸੱਪ ਹੈ। ਪਰ ਇਹ ਦੋਨੋਂ ਜਿਹੜੇ ਵਿਕਲਪ ਹਨ, ਇਹ ਜਿਹੜੇ ਪਰਮ ਹਨ, ਇਹ ਅਗਿਆਨੀ ਨੂੰ ਹੁੰਦੇ ਹਨ ਜਿਨ੍ਹਾਂ ਦੇ ਵਿੱਚ ਕੋਈ ਗਿਆਨ ਨਹੀਂ ਹੈ, ਜਿਨ੍ਹਾਂ ਜਿਹੜੇ ਜੀਵ ਅਵਿੱਦਿਆ ਨਾਲ ਭਰੇ ਹੋਏ ਹੈ। ਜਿਹੜੇ ਗਿਆਨੀ ਜੀਵ ਹੁੰਦੇ ਹਨ ਉਹ ਪਰਮ ਭੁਲੇਖਿਆਂ 'ਚੋਂ ਆਪਣੇ ਆਪ ਨੂੰ ਦੂਰ ਕਰ ਲੈਂਦੇ ਹਨ। ਜੋ ਜਗਿਆਸੂ ਹੁੰਦਾ ਹੈ ਉਸ ਦੀ ਬਿਰਤੀ ਸੱਚ ਅਤੇ ਝੂਠ ਵਿੱਚ ਡੋਲਦੀ ਰਹਿੰਦੀ ਹੈ, ਅਤੇ ਜੋ ਗਿਆਨਵਾਨ ਹੈ ਉਸਨੂੰ ਵਿਚਾਰ ਕਰਕੇ ਬ੍ਰਹਮ ਤੱਤ ਹੀ ਲੱਗਦਾ ਹੈ। ਕਿ ਦੇਖੋ, ਜਗਿਆਸੂਆਂ ਦੇ ਬਾਰੇ ਭਗਵਾਨ ਵਾਲਮੀਕ ਜੀ ਸਾਨੂੰ ਸਮਝਾਉਂਦੇ ਹਨ ਕਿ ਜਿਹੜੇ ਜੀਵ ਜਿਨ੍ਹਾਂ ਦੇ ਵਿੱਚ ਜਗਿਆਸਾ ਹੈ, ਜਿਨ੍ਹਾਂ ਨੂੰ ਇੰਨਾ ਗਿਆਨ ਨਹੀਂ ਹੈ ਪਰ ਉਹ ਕੋਸ਼ਿਸ਼ ਕਰ ਰਹੇ ਹੈ ਗਿਆਨ ਪ੍ਰਾਪਤ ਕਰਨ ਦੀ, ਉਹਨਾਂ ਦੀ ਜਿਹੜੀ ਬਿਰਤੀ ਹੁੰਦੀ ਹੈ ਉਹ ਸੱਚ ਅਤੇ ਝੂਠ ਦੇ ਵਿੱਚ ਡੋਲਦੀ ਰਹਿੰਦੀ ਹੈ, ਕਿਉਂਕਿ ਉਹਨਾਂ ਨੂੰ ਪੂਰਾ ਗਿਆਨ ਨਹੀਂ ਹੈ। ਪਰ ਉਹਨਾਂ ਦੀ ਕੋਸ਼ਿਸ਼ ਜ਼ਰੂਰ ਹੈ ਕਿ ਅਸੀਂ ਗਿਆਨ ਪਾਈਏ, ਇਸ ਕਰਕੇ ਉਹ ਸੱਚ ਅਤੇ ਝੂਠ ਦੇ ਵਿੱਚ ਡੋਲਦੇ ਰਹਿੰਦੇ ਹਨ। ਪਰ ਜਿਹੜੇ ਗਿਆਨੀ ਜੀਵ ਹਨ, ਜਿਨ੍ਹਾਂ ਨੇ ਗਿਆਨ ਦੀ ਪ੍ਰਾਪਤੀ ਕਰ ਲਈ ਹੈ, ਉਹਨਾਂ ਨੇ ਵਿਚਾਰ ਕੀਤਾ ਹੈ, ਉਹਨਾਂ ਨੇ ਅਮਲ ਕੀਤਾ, ਮਿਹਨਤ ਕੀਤੀ ਹੈ, ਅਤੇ ਉਹਨਾਂ ਨੂੰ ਫਿਰ ਸਾਰੇ ਪਾਸੇ ਉਹ ਬ੍ਰਹਮ ਤੱਤ ਹੀ ਲੱਗਦਾ ਹੈ। ਉਹ ਸੱਚ ਦੇ ਨਾਲ ਹੀ ਜੁੜਦੇ ਹਨ, ਉਹ ਸੱਚ ਅਤੇ ਝੂਠ ਦੇ ਡੋਲਦੇ ਨਹੀਂ। ਉਹ ਜਿਹੜਾ ਸੱਚ ਹੈ, ਜੋ ਪ੍ਰਭੂ ਪਰਮੇਸ਼ਵਰ ਪਰ ਬ੍ਰਹਮ ਈਸ਼ਵਰ ਹੈ, ਜੋ ਸੱਚ ਹੈ, ਆਤਮਾ ਜੋ ਸੱਚ ਹੈ, ਫਿਰ ਉਸ ਦੇ ਵਿੱਚ ਉਹਨਾਂ ਦੀ ਬਿਰਤੀ ਜੋ ਹੈ ਲੱਗ ਜਾਂਦੀ ਹੈ। ਇਸ ਲਈ ਤੁਸੀਂ ਅਗਿਆਨੀ ਨਾ ਹੋਣਾ, ਗਿਆਨੀ ਹੋਣਾ। ਜੋ ਕੁਝ ਜਗਤ ਦੀ ਵਾਸ਼ਨਾ ਹੈ ਉਹਨਾਂ ਸਾਰਿਆਂ ਦਾ ਤਿਆਗ ਕਰੋ,
तद शांति प्राप्त होवेगी। सो भगवान वाल्मीकि जी सानू सारयां नू उपदेश करदे हन कि तुसी ये जन्म तुहानू मिलिया है ते तुसी की करना है, करना की है। असी भगवान वाल्मीकि जी की उपदेश करदे हन कि अज्ञानता नू दूर करो, किसी ना किसी तरह ज्ञान की प्राप्ति करो, ता कि यह जो जगत की वासना है उसका तुसी त्याग करो। विज्ञान ज्ञान तो यह जगत की जिहड़ी वासना है, ये जो संसारी इच्छा है, इस नूं असी दूर नहीं कर सकते। पर जदों असी ज्ञान की प्राप्ति करके इस संसारी वासना, संसारी इच्छा इस नूं दूर कर देवांगे तो फिर असी शांति प्राप्त कर लवांगे। संसार भोग की वासना भी तद हुंदी है जब अनात्मा विच आत्म अभिमान हुंदा है। तुसी इस नाल क्यों अभिमान करदे हो कि ये जिहड़े संसारी भोग हन इन्हां दे नाल वासना किस तरह हुंदी है साडी? जदों सानू साडी आत्मा जो साडे अंदर परमात्मा है उसके बारे कोई ज्ञान नहीं है। अनात्मा जदों असीं अपने शरीर नाल जुड़दे हाँ, संसार दे नाल जुड़दे हाँ, जिन्हां दे विच कोई आत्मा वाली गल नहीं है, तो फिर साडे विच अभिमान उठता है। तो वह अभिमान असी किस दा कद लई करदे हाँ? अपने शरीर का, अपने मन का। पर भगवान वाल्मीकि जी कहिंदे हन इह देह तां मूक जड़ है ते हड्डी मांस की थैली है। ये जो शरीर है जिस दे विच असीं अभिमान करन दी कोशिश करदे हाँ, ये तां जिस तरह जड़ है कि जिस तरह मिट्टी हुंदी है बिल्कुल उस ही तरह है एक हड्डी, हड्डियां दी और मांस दी एक थैली है। अजिही देह तुसीं क्यों हुंदे हो और असीं इहो जी देह क्यों बनना है जिहड़ी मूक जड़ है? जब तक देह विच अभिमान हुंदा है तद तक सुख ते दुख भोगदा है ते इच्छा करदा है। और जिन्नी देर तक असी अपने शरीर दे नाल जुड़े हुए हन, सानू अपने शरीर दा अभिमान है, उन्नी देर तक असी सुख ते दुख भोगदे हाँ, क्योंकि सुख दुख जिहड़े साडे कर्मां दा करके सानू मिलदे हन वो साडे शरीर नूं मिलदे हन। अच्छे कर्म करांगे साडा शरीर भी सुखी होवेगा, बुरे कर्म करांगे साडा जिहड़ा शरीर उसनूं ही दुख मिलेगा। और असी अपने शरीर दे नाल जुड़ के संसार दे विच फसे हुए इच्छा तो रहत नहीं हो सकते। जिवें लक्कड़ ते लाख अते बदल ते आकाश का मेल हुंदा है, तिवें ही देह ते देही का मेल है। कि देखो भगवान वाल्मीकि जी फिर सानू उदाहरण दे के समझाउंदे कि लक्कड़ हुंदी है ते लाख, ये दोनों का आपस में मेल है। जिस तरह बदल ते आकाश का आपस में मेल है, बिल्कुल इस ही तरह देह ते देही का मेल हुंदा है। जिहड़ा देह साडे जिहड़ा शरीर है और शरीर वाला, जिवें नली अंदर आकाश हुंदा है सो उस दे नष्ट होण नाल आकाश भी नष्ट नहीं हुंदा। जिवें कट दे नष्ट होण नाल कट आकाश नहीं नष्ट हुंदा, तिवें ही देह दे नष्ट होण नाल आत्मा दा नाश नहीं हुंदा। कि साडी जिहड़ी आत्मा परमात्मा दी अंश है वो पहलों भी सी हुण भी है, अगे उस आत्मा ने परमात्मा दी तरह रहना है। पर इह जिहड़ा साडा शरीर है इहने एक मिट्टी है, ये उन्नी देर तक चलता फिरदा जिन्नी देर तक चात्मा है, और एक दिन इन्हें शरीर ने खत्म हो जाना है जदों इहदे विचों आत्मा निकल जाती है। भगवान वाल्मीकि जी उदाहरण दे के समझाते हैं कि जिस तरह नली हुंदी है उहदे अंदर हवा हुंदी है, तो जो नली जिहड़ी हुंदी है जे वह नष्ट हो जाए तो जिहड़ी हवा हुंदी है वो हवा दे नाल मिल जाती है। हवा नूं कोई फर्क नहीं पैंदा। जिस तरह आकाश दे विच बदल हुंदे हन, जे वो बदल खत्म हो जाण ते जिहड़ा आकाश है उहनूं कोई फर्क नहीं पैंदा। बिल्कुल इसे ही तरह
ਜਦੋਂ ਜੇ ਸਾਡੀ ਦੇਹ ਨਸ਼ਟ ਹੋ ਜਾਵੇ, ਸਾਡਾ ਸਰੀਰ ਨਸ਼ਟ ਹੋ ਜਾਵੇ, ਤਾਂ ਜਿਹੜੀ ਆਤਮਾ ਹੈ ਉਹਦਾ ਨਾਸ਼ ਨਹੀਂ ਹੁੰਦਾ। ਸਾਡੀ ਆਤਮਾ ਅਮਰ ਹੈ, ਜਿਸ ਤਰ੍ਹਾਂ ਪਰਮਾਤਮਾ ਹੈ। ਸਾਡੇ ਸਰੀਰ ਨੂੰ ਜੋ ਮਰਜ਼ੀ ਹੋ ਜਾਵੇ, ਪਰ ਸਾਡੀ ਆਤਮਾ ਜਿਹੜੀ ਹੈ ਉਹਨੂੰ ਕੁਛ ਨਹੀਂ ਫਰਕ ਪੈਂਦਾ। ਪਹਿਲਾਂ ਵੀ ਸੀ, ਹੁਣ ਵੀ, ਅੱਗੇ ਵੀ ਸਾਡੀ ਆਤਮਾ ਨੇ ਹੀ ਰਹਿਣਾ ਹੈ। ਇਹ ਸਰੀਰ ਹੀ ਹੈ ਜੋ ਖਤਮ ਹੋ ਜਾਂਦਾ ਹੈ। ਜਿਵੇਂ ਮਿਰਗ ਤ੍ਰਿਸ਼ਨਾ ਦੀ ਨਦੀ ਭੁਲੇਖੇ ਕਰਕੇ ਲੱਗਦੀ ਹੈ, ਤਿਵੇਂ ਹੀ ਅਗਿਆਨ ਕਰਕੇ ਸੁੱਖ ਦੁੱਖ ਦੀ ਕਲਪਨਾ ਹੁੰਦੀ ਹੈ। ਇੱਕ ਵਾਰੀ ਫਿਰ ਭਗਵਾਨ ਵਾਲਮੀਕ ਜੀ ਸਾਨੂੰ ਮਿਰਗ ਤ੍ਰਿਸ਼ਨਾ ਦੀ ਉਦਾਹਰਣ ਦੇ ਕੇ ਸਮਝਾਉਂਦੇ ਹਨ ਕਿ ਜਿਸ ਤਰ੍ਹਾਂ ਦੇਖੋ, ਰੇਗਿਸਤਾਨ ਦੇ ਵਿੱਚ ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਹਨ ਅਤੇ ਪਾਣੀ ਦਾ ਭੁਲੇਖਾ ਪੈਂਦਾ ਕਿ ਪਾਣੀ ਹੈ, ਪਰ ਉਹ ਇੱਕ ਚਮਕ ਹੁੰਦੀ, ਪਾਣੀ ਨਹੀਂ ਹੁੰਦਾ। ਬਿਲਕੁਲ ਇਸੇ ਹੀ ਤਰ੍ਹਾਂ ਅਗਿਆਨਤਾ ਦਾ ਕਰਕੇ ਇਹ ਸੁੱਖ ਦੁੱਖ ਦੀ ਜਿਹੜੀ ਕਲਪਨਾ ਉੱਠਦੀ ਹੈ, ਜਦੋਂ ਅਗਿਆਨਤਾ ਦੂਰ ਹੋ ਜਾਵੇਗੀ ਤਾਂ ਇਹ ਸੁੱਖ ਦੁੱਖ ਦੀ ਜਿਹੜੀ ਕਲਪਨਾ ਹੈ ਉਹ ਵੀ ਮਿਟ ਜਾਵੇਗੀ। ਇਸ ਲਈ ਤੁਸੀਂ ਸੁੱਖ ਦੁੱਖ ਦੀ ਕਲਪਨਾ ਨੂੰ ਤਿਆਗ ਕਰਕੇ ਆਪਣੇ ਸੁਭਾਅ ਸਤਾ ਵਿੱਚ ਟਿਕੋ। ਸੋ ਭਗਵਾਨ ਵਾਲਮੀਕ ਜੀ ਉਪਦੇਸ਼ ਕਰਦੇ ਹਨ, ਇਸ ਲਈ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਇਹ ਜਿਹੜੀ ਸੁੱਖ ਦੁੱਖ ਦੀ ਕਲਪਨਾ ਹੈ ਇਸ ਦਾ ਅਸੀਂ ਤਿਆਗ ਕਰਨਾ ਹੈ, ਔਰ ਆਪਣੇ ਸੁਭਾਅ ਸਤਾ ਜਿਹੜੀ ਸਾਡੀ ਆਤਮਿਕ ਸ਼ਕਤੀ ਹੈ ਉਹਦੇ ਵਿੱਚ ਅਸੀਂ ਟਿਕਣਾ ਹੈ। ਉਹ ਸ਼ਕਤੀ ਪ੍ਰਭੂ ਪਰਮੇਸ਼ਰ ਦੀ ਸ਼ਕਤੀ ਹੈ, ਉਹਦੇ ਵਿੱਚ ਅਸੀਂ ਟਿਕਾਂਗੇ ਅਤੇ ਅਸੀਂ ਸੁਖੀ ਹੋ ਜਾਵਾਂਗੇ, ਕੋਈ ਸਾਨੂੰ ਦੁੱਖ ਨਹੀਂ ਹੋਵੇਗਾ, ਸਾਡੇ ਵਿੱਚ ਸ਼ਾਂਤੀ ਆ ਜਾਵੇਗੀ, ਆਨੰਦ ਆ ਜਾਵੇਗਾ। ਬੜੀ ਹੈਰਾਨੀ ਹੈ ਕਿ ਬ੍ਰਹਮ ਤੱਤ ਸਤ ਸਰੂਪ ਹੈ, ਪਰ ਮਨੁੱਖ ਉਸਨੂੰ ਭੁੱਲ ਗਿਆ ਹੈ ਅਤੇ ਜੋ ਅਸਤ ਅਵਿਦਿਆ ਹੈ ਉਸਨੂੰ ਵਾਰ ਵਾਰ ਯਾਦ ਕਰਦਾ ਹੈ। ਅਜਿਹੀ ਅਵਿਦਿਆ ਨੂੰ ਤੁਸੀਂ ਨਾ ਪ੍ਰਾਪਤ ਹੋਵੋ। ਸੋ ਦੇਖੋ ਭਗਵਾਨ ਵਾਲਮੀਕ ਜੀ ਨੇ ਸਾਨੂੰ ਕਿੰਨਾ ਸੋਹਣਾ ਉਪਦੇਸ਼, ਸਾਨੂੰ ਇੱਕ ਸੱਚਾਈ ਦੱਸੀ ਹੈ ਕਿ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜੋ ਪਰਮਾਤਮਾ ਦਾ ਤੱਤ ਹੈ, ਜੋ ਸੱਚਾ ਸਰੂਪ ਹੈ, ਪਾਰ ਬ੍ਰਹਮ ਈਸ਼ਵਰ ਹੈ, ਉਸ ਨੂੰ ਇਹ ਜੋ ਮਨੁੱਖ ਹਨ, ਇਹ ਜੀਵ ਹਨ, ਉਸ ਨੂੰ ਭੁੱਲ ਗਏ ਹਨ। ਅਤੇ ਜਿਹੜਾ ਇੱਕ ਝੂਠ ਹੈ, ਇਹ ਜੋ ਅਵਿਦਿਆ ਹੈ, ਉਸ ਦੇ ਨਾਲ ਜੁੜ ਕੇ ਉਹ ਸੰਸਾਰੀ ਬਣ ਗਏ ਹਨ ਅਤੇ ਪਰਮਾਤਮਾ ਤੋਂ ਉਹਨਾਂ ਨੇ ਆਪਣੇ ਆਪ ਨੂੰ ਦੂਰ ਕਰ ਲਿਆ ਹੈ। ਅਤੇ ਇਹੋ ਜਿਹੀ ਜਿਹੜੀ ਅਵਿਦਿਆ ਹੈ, ਅਗਿਆਨਤਾ ਹੈ, ਕਿਸੇ ਨਾ ਕਿਸੇ ਤਰ੍ਹਾਂ ਉਸ ਦੀ ਤੁਸੀਂ ਪ੍ਰਾਪਤੀ ਨਹੀਂ ਕਰਨੀ, ਤੁਸੀਂ ਉਲਟਾ ਜਾਣਾ ਹੈ। ਇਹ ਅਵਿਦਿਆ ਨੂੰ, ਅਗਿਆਨਤਾ ਨੂੰ ਦੂਰ ਕਰਨਾ ਹੈ। ਤੁਸੀਂ ਆਪਣੀ ਇਹ ਪਰਮ ਭੁਲੇਖਿਆ ਵਾਲੀ ਕਲਪਨਾ ਤੋਂ ਦੂਰ ਹੋ ਕੇ ਜੋ ਤੁਹਾਡਾ ਸੱਚਾ ਸਰੂਪ ਤੁਹਾਡੇ ਅੰਦਰ ਹੈ, ਤੁਹਾਡੀ ਜੋ ਆਤਮਾ, ਉਹ ਪਰਮਾਤਮਾ ਦੀ ਜੋ ਅੰਸ਼ ਹੈ, ਉਸ ਦੇ ਨਾਲ ਤੁਸੀਂ ਜੁੜਨਾ ਹੈ, ਫਿਰ ਹੀ ਤੁਸੀਂ ਸ਼ਾਂਤੀ ਦੀ ਪ੍ਰਾਪਤੀ ਕਰ ਸਕਦੇ ਹਾਂ। ਮਨ ਦਾ ਮੰਨਣ ਹੀ ਅਵਿਦਿਆ ਹੈ ਅਤੇ ਅਨਰਥ ਦਾ ਕਾਰਨ ਹੈ। ਇਸ ਲਈ ਜੀਵ ਅਨੇਕ ਭਰਮ ਵੇਖਦਾ ਹੈ ਕਿ ਜਿੰਨੀ ਦੇਰ ਤੁਸੀਂ ਆਪਣੇ ਮਨ ਦੇ ਮਗਰ ਲੱਗੇ ਹੋਏ ਹਾਂ, ਜਿਸ ਤਰ੍ਹਾਂ ਤੁਹਾਡਾ ਮਨ ਤੁਹਾਨੂੰ ਕਹਿੰਦਾ ਹੈ ਉਸ ਤਰ੍ਹਾਂ ਕਰਦੇ ਹਾਂ, ਇਹ ਸਾਡੇ ਵਿੱਚ ਅਵਿਦਿਆ ਪੈਦਾ ਹੁੰਦੀ ਹੈ, ਅਗਿਆਨਤਾ ਪੈਦਾ ਹੁੰਦੀ ਹੈ ਅਤੇ ਇਹ ਹੀ ਵੱਡੇ ਅਨਰਥ ਦਾ ਕਾਰਨ ਹੈ। ਇਸ ਕਰਕੇ ਇਹ ਮਨ ਦਾ ਕਰਕੇ, ਅਵਿਦਿਆ ਦਾ ਕਰਕੇ, ਜੋ ਅਗਿਆਨਤਾ ਹੈ ਉਸ ਦਾ ਕਰਕੇ ਅਸੀਂ ਭਰਮਾਂ ਵਿੱਚ ਪਏ ਹੋਏ ਹਾਂ। ਮਨ ਦੇ ਫੁਰਨੇ ਕਰਕੇ ਅੰਮ੍ਰਿਤ ਨਾਲ ਪੂਰਨ ਚੰਦਰਮਾ ਦਾ ਪਰਛਾਵਾਂ ਵੀ ਨਰਕ ਦੀ ਅੱਗ ਵਾਂਗ ਲੱਗਦਾ ਹੈ ਅਤੇ ਵੱਡੀਆਂ ਲਹਿਰਾਂ, ਤਰੰਗਾਂ ਅਤੇ ਕਮਲਾ ਸਹਿਤ ਜਲ ਵੀ ਮਾਰੂਥਲ ਦੀ ਨਦੀ ਵਰਗਾ ਲੱਗਦਾ ਹੈ। ਕਿ ਇਹ ਮਨ ਦੇ ਵਿੱਚੋਂ ਜੋ ਫੁਰਨਾ ਉੱਠਦਾ ਹੈ ਉਸ ਦਾ ਕਰਕੇ, ਇਹ ਦੇਖੋ ਜਿਹੜਾ ਅੰਮ੍ਰਿਤ ਰੂਪ ਪੂਰਨ ਅੰਮ੍ਰਿਤ ਦੇ ਨਾਲ ਪੂਰਨ ਚੰਦਰਮਾ ਹੁੰਦਾ ਹੈ, ਉਹਦਾ ਪਰਛਾਵਾਂ ਵੀ ਨਰਕ ਵਾਂਗੂ ਲੱਗਦਾ ਹੈ। ਇਹ ਮਨ ਦੇ ਮਗਰ ਲੱਗਣ ਵਾਲੀ ਗੱਲ ਹੈ। ਅਤੇ ਜੋ ਵੱਡੀਆਂ ਲਹਿਰਾਂ, ਤਰੰਗਾਂ ਅਤੇ ਕਮਲਾ ਸਹਿ ਜਲ ਔਰ ਜੋ ਮਾਰੂਥਲ ਦੀ ਨਦੀ ਹੁੰਦੀ ਹੈ, ਇਹ ਬਿਲਕੁਲ ਉਸੇ ਤਰ੍ਹਾਂ ਲੱਗਦਾ ਹੈ ਜਿਵੇਂ ਸੁਪਨੇ ਵਿੱਚ ਮਨ ਦੇ ਫੁਰਨੇ ਨਾਲ ਤਰ੍ਹਾਂ ਤਰ੍ਹਾਂ ਦੇ ਸੁੱਖ ਅਤੇ ਦੁੱਖ ਮਹਿਸੂਸ ਹੁੰਦੇ ਹਨ, ਤਿਵੇਂ ਇਹ ਸਾਰਾ ਜਗਤ ਪਰਮ ਚਿੱਤ ਨੂੰ ਵਾਸ਼ਨਾ ਕਰਕੇ ਲੱਗਦਾ ਹੈ। ਸੋ ਭਗਵਾਨ ਵਾਲਮੀਕ ਜੀ ਸਾਨੂੰ ਫਿਰ ਇੱਕ ਬੜੀ ਸੋਹਣੀ ਮਿਸਾਲ ਦੇ ਕੇ ਸਮਝਾਉਂਦੇ ਹਨ ਕਿ ਜਿਸ ਤਰ੍ਹਾਂ ਅਸੀਂ ਸੁੱਤੇ ਪਏ ਹੁੰਦੇ ਹਾਂ,
ਸਾਨੂੰ ਸੁਪਨਾ ਆਉਂਦਾ ਹੈ ਔਰ ਉਹਦੇ ਵਿੱਚ ਸੁੱਤਿਆਂ ਪਿਆਂ ਨੂੰ ਸਾਡਾ ਮਨ ਜਿਹੜਾ ਫੁਰਦਾ ਹੈ ਸੁਪਨੇ ਦੇ ਵਿੱਚ ਉਸ ਦੇ ਨਾਲ ਅਸੀਂ ਤਰ੍ਹਾਂ ਤਰ੍ਹਾਂ ਦੇ ਸੁੱਖ ਅਤੇ ਦੁੱਖ ਮਹਿਸੂਸ ਕਰਦੇ ਹਾਂ। ਬਿਲਕੁਲ ਇਸੇ ਹੀ ਤਰ੍ਹਾਂ ਇਹ ਸਾਰਾ ਜਗਤ ਜੋ ਹੈ ਇਹ ਵਾਸਨਾ ਦਾ ਕਰਕੇ, ਕਿਉਂਕਿ ਸਾਡੇ ਚਿੱਤ ਦੇ ਵਿੱਚੋਂ ਵਾਸਨਾ ਉੱਠਦੀ ਹੈ, ਉਸ ਦਾ ਕਰਕੇ ਇਹ ਜਗਤ ਅਸੀਂ ਸਾਡੇ ਸਾਹਮਣੇ ਦੇਖਦੇ ਹਾਂ ਔਰ ਇਹ ਜਗਤ ਦੀ ਸਾਨੂੰ ਭਾਵਨਾ ਹੁੰਦੀ ਹੈ। ਜਾਗਦੇ ਅਤੇ ਸੁਪਨੇ ਵਿੱਚ ਇਹ ਜੀਵ ਮਨ ਦੇ ਫੁਰਨੇ ਨਾਲ ਵਿਚਿੱਤਰ ਰਚਨਾ ਵੇਖਦਾ ਹੈ। ਅਸੀਂ ਜਾਗਦੇ ਹੋਈਏ ਜਾਂ ਸੁਪਨੇ ਵਿੱਚ ਹੋਈਏ, ਇਹ ਜੀਵ ਦੇ ਮਨ ਦੇ ਵਿੱਚੋਂ ਫੁਰਨਾ ਉੱਠਦਾ ਹੀ ਰਹਿੰਦਾ ਹੈ, ਭਾਵੇਂ ਉਹ ਜਾਗਦਾ ਹੋਵੇ ਜਾਂ ਸੁੱਤਾ ਪਿਆ ਹੋਵੇ। ਅਤੇ ਅਸੀਂ ਬੜੇ ਵਿਚਿੱਤਰ ਰਚਨਾ ਅਸੀਂ ਆਪਣੇ ਸੁਪਨੇ ਵਿੱਚ ਵੀ ਦੇਖਦੇ ਹਾਂ ਅਤੇ ਅਸੀਂ ਜਾਗਦੇ ਹੋਏ ਵੀ ਦੇਖਦੇ ਹਾਂ। ਜਿਵੇਂ ਸਵਰਗ ਵਿੱਚ ਬੈਠੇ ਹੋਏ ਨੂੰ ਵੀ ਸੁਪਨੇ ਵਿੱਚ ਨਰਕਾਂ ਦਾ ਅਨੁਭਵ ਹੁੰਦਾ ਹੈ, ਤਿਵੇਂ ਹੀ ਆਨੰਦ ਰੂਪ ਆਤਮਾ ਵਿੱਚ ਪ੍ਰਮਾਦ ਕਰਕੇ ਦੁੱਖ ਮਹਿਸੂਸ ਹੁੰਦਾ ਹੈ। ਸੋ ਭਗਵਾਨ ਵਾਲਮੀਕ ਜੀ ਸਮਝਾਉਂਦੇ ਹਨ ਕਿ ਜੇ ਕੋਈ ਸਵਰਗ ਦੇ ਵਿੱਚ ਬੈਠਾ ਹੋਏ ਅਤੇ ਉਹਨੂੰ ਸੁਪਨੇ ਵਿੱਚ ਨਰਕਾਂ ਦਾ ਅਨੁਭਵ ਹੋਵੇਗਾ, ਨਰਕ ਮਹਿਸੂਸ ਕਰੇਗਾ। ਬਿਲਕੁਲ ਇਸੇ ਹੀ ਤਰ੍ਹਾਂ ਸਾਡੀ ਜਿਹੜੀ ਆਤਮਾ ਹੈ ਇਹ ਆਨੰਦ ਰੂਪ ਹੈ, ਪਰ ਕਿਉਂਕਿ ਅਸੀਂ ਆਪਣੀ ਆਤਮਾ ਨੂੰ ਜਾਣ ਨਹੀਂ ਸਕੇ, ਸਾਡੀ ਅਕਲ ਦੇ ਉੱਤੇ ਇਹੋ ਜਿਹਾ ਪੜਦਾ ਪਿਆ ਹੋਇਆ ਹੈ, ਇਸ ਕਰਕੇ ਅਸੀਂ ਦੁੱਖ ਮਹਿਸੂਸ ਕਰਦੇ ਹਾਂ। ਜੇ ਅਸੀਂ ਆਪਣੀ ਆਤਮਾ ਦੀ ਪਹਿਚਾਣ ਕਰ ਲਈਏ, ਸਾਡੇ ਭਰਮ ਭੁਲੇਖੇ ਦੂਰ ਕਰ ਲਈਏ ਅਤੇ ਇਹ ਜਿਹੜੇ ਦੁੱਖ ਅਸੀਂ ਮਹਿਸੂਸ ਕਰਦੇ ਹਨ ਇਹ ਸੁੱਖ ਦੇ ਵਿੱਚ ਬਦਲ ਸਕਦੇ ਹਨ, ਸਾਨੂੰ ਆਨੰਦ ਮਿਲੇਗਾ, ਸ਼ਾਂਤੀ ਮਿਲੇਗੀ। ਪਰ ਇਹ ਸ਼ਰਤ ਹੈ ਭਗਵਾਨ ਵਾਲਮੀਕ ਜੀ ਨੇ ਸਾਡੇ ਨਾਲ ਸਾਹਮਣੇ ਰੱਖੀ ਕਿ ਤੁਸੀਂ ਆਪਣੀ ਆਤਮਾ ਨੂੰ ਪਹਿਚਾਨਣਾ ਹੈ, ਕਿਸੇ ਨਾ ਕਿਸੇ ਤਰ੍ਹਾਂ ਉਹਦੇ ਨਾਲ ਜੁੜਨਾ ਹੈ ਔਰ ਆਪਣੇ ਭਰਮ ਭੁਲੇਖੇ ਦੂਰ ਕਰਨੇ ਹਨ। ਭਗਵਾਨ ਵਾਲਮੀਕ ਜੀ ਅੱਗੇ ਚੱਲ ਕੇ ਸਮਝਾਉਂਦੇ ਹਨ, ਅਗਿਆਨੀ ਨੂੰ ਮਨ ਦੇ ਫੁਰਨੇ ਕਰਕੇ ਖਾਲੀ ਅਣੂ ਵਿੱਚ ਵੀ ਸਾਰਾ ਜਗਤ ਭਰਮ ਦਿਸਦਾ ਹੈ। ਜਿਵੇਂ ਰਾਜਾ ਲਵਣ ਨੂੰ ਤਖ਼ਤ ਉੱਪਰ ਬੈਠੇ ਚੰਡਾਲ ਦੀ ਅਵਸਥਾ ਮਹਿਸੂਸ ਹੋਈ ਸੀ ਕਿ ਜਿਹੜੇ ਅਗਿਆਨੀ ਜੀਵ ਹਨ, ਜਿਨ੍ਹਾਂ ਦੇ ਵਿੱਚ ਗਿਆਨ ਨਹੀਂ ਹੈ, ਅਵਿਦਿਆ ਨਹੀਂ ਹੈ, ਉਹਨਾਂ ਦਾ ਜਦੋਂ ਮਨ ਦੇ ਵਿੱਚੋਂ ਫੁਰਨਾ ਉੱਠਦਾ ਹੈ ਤਾਂ ਉਹ ਇੱਕ ਛੋਟੇ ਜਿਹੇ ਅਣੂ ਦੇ ਵਿੱਚ ਵੀ ਉਹਨਾਂ ਨੂੰ ਇਹ ਸੰਸਾਰ ਦਾ ਭਰਮ ਨਜ਼ਰ ਆਉਂਦਾ ਹੈ। ਆਪਾਂ ਸਾਰਿਆਂ ਨੇ ਰਾਜਾ ਲਵਣ ਦੀ ਕਥਾ ਪਿਛਲੇ ਕੁਛ ਸਰਗਾਂ ਦੇ ਵਿੱਚ ਸੁਣੀ ਸੀ, ਜਿਸ ਵਿੱਚ ਰਾਜਾ ਲਵਣ ਨੂੰ ਤਖ਼ਤ ਉੱਪਰ ਬੈਠੇ ਨੂੰ ਇੱਕ ਚੰਡਾਲ ਦੀ ਅਵਸਥਾ ਮਹਿਸੂਸ ਹੋਈ ਸੀਗੀ। ਬਿਲਕੁਲ ਇਸੇ ਹੀ ਤਰ੍ਹਾਂ ਜਿਹੜੇ ਅਗਿਆਨੀ ਜੀਵ ਹਨ ਉਹਨਾਂ ਨੂੰ ਮਨ ਦੇ ਫੁਰਨੇ ਦਾ ਕਰਕੇ ਛੋਟੀ ਤੋਂ ਛੋਟੀ ਚੀਜ਼ ਵਿੱਚ ਵੀ ਜਗਤ ਭਰਮ ਮਹਿਸੂਸ ਹੁੰਦਾ ਹੈ। ਇਸ ਲਈ ਸੰਸਾਰ ਦੀ ਵਾਸ਼ਨਾ ਨੂੰ ਤੁਸੀਂ ਚਿੱਤ ਤੋਂ ਤਿਆਗ ਦਿਓ, ਇਸ ਕਰਕੇ ਇਹ ਸੰਸਾਰ ਦੀ ਵਾਸਨਾ ਜਿਹੜੀ ਹੈ ਇਹਨੂੰ ਆਪਣੇ ਚਿੱਤ ਦੇ ਵਿੱਚੋਂ ਇਸਨੂੰ ਦੂਰ ਕਰ ਦੇਣਾ ਚਾਹੀਦਾ ਹੈ। ਇਹ ਸੰਸਾਰ ਵਾਸਨਾ ਬੰਧਨ ਦਾ ਕਾਰਨ ਹੈ। ਇਹ ਵਾਸਨਾ ਦਾ ਕਰਕੇ ਜੋ ਸੰਸਾਰੀ ਵਾਸਨਾ ਹੈ ਅਸੀਂ ਸੰਸਾਰ ਦੇ ਨਾਲ ਬੱਝ ਜਾਂਦੇ ਹਾਂ। ਜਦ ਸਭ ਭਾਵਾਂ ਵਿੱਚ ਅਸੀਂ ਵਰਤੋਂ ਪਰ ਮੋਹ ਕਿਸੇ ਵਿੱਚ ਨਾ ਹੋਵੇ, ਸਾਨੂੰ ਸਾਰੇ ਕੰਮ ਕਾਰਜ ਕਰਨੇ ਚਾਹੀਦੇ ਹਨ ਪਰ ਸਾਡਾ ਮੋਹ ਕਿਸੇ ਵਿੱਚ ਵੀ ਨਹੀਂ ਹੋਣਾ ਚਾਹੀਦਾ। ਜਿਵੇਂ ਸਫਟਿਕ ਮਣੀ ਸਾਰਿਆਂ ਪ੍ਰਤੀਬਿੰਬਾਂ ਨੂੰ ਲੈਂਦਾ ਹੈ ਪਰ ਰੰਗ ਕਿਸੇ ਦਾ ਨਹੀਂ ਲੈਂਦਾ, ਤਿਵੇਂ ਹੀ ਤੁਸੀਂ ਸਾਰੇ ਕਾਰਜ ਕਰੋ ਪਰ ਨਫ਼ਰਤ ਕਿਸੇ ਨਾਲ ਨਾ ਕਰੋ। ਸੋ ਭਗਵਾਨ ਵਾਲਮੀਕ ਜੀ ਸਮਝਾਉਂਦੇ ਹਨ ਕਿ ਜਿਸ ਤਰ੍ਹਾਂ ਇੱਕ ਮਣੀ ਹੁੰਦੀ ਹੈ, ਸਫਟਿਕ ਮਣੀ ਹੁੰਦੀ ਹੈ, ਹੀਰਾ ਹੁੰਦਾ ਹੈ, ਉਹਦੇ ਵਿੱਚੋਂ ਤਰ੍ਹਾਂ ਤਰ੍ਹਾਂ ਦੇ ਰੰਗ ਨਜ਼ਰ ਆਉਂਦੇ ਹਨ ਪਰ ਹੋਰ ਉਹਨੂੰ ਕਿਸੇ ਚੀਜ਼ ਦਾ ਰੰਗ ਨਹੀਂ ਚੜ੍ਹਦਾ। ਬਿਲਕੁਲ ਇਸੇ ਹੀ ਤਰ੍ਹਾਂ ਤੁਸੀਂ ਆਪਣੇ ਵੀ ਸਾਰੇ ਕਾਰਜ ਕਰੋ ਪਰ ਨਫ਼ਰਤ ਕਿਸੇ ਦੇ ਨਾਲ ਨਾ ਕਰੋ, ਸਾਰਿਆਂ ਦੇ ਨਾਲ ਤੁਸੀਂ ਪਿਆਰ ਕਰੋ। ਅਜਿਹਾ ਪੁਰਸ਼ ਬੰਧਨ ਰਹਿਤ ਹੈ, ਉਸਨੂੰ ਸ਼ਾਸਤਰ ਦੇ ਉਪਦੇਸ਼ ਦੀ ਲੋੜ ਨਹੀਂ, ਉਹ ਤਾਂ ਨਿੱਜ ਰੂਪ ਹੈ। ਔਰ ਇਹੋ ਜਿਹੜੇ ਪੁਰਸ਼ ਹਨ ਜਿਨ੍ਹਾਂ ਨੇ ਆਪਣਾ ਸੰਸਾਰ ਨਾਲੋਂ ਬੰਧਨ ਤੋੜ ਦਿੱਤਾ ਹੈ, ਜਿਨ੍ਹਾਂ ਨੇ
अपने आप नूं अपनी आत्मा दे नाल जोड़िया है, उन्होंने अपना मोह दूर कर दिता है, उन्हां नूं इह बाणी दा वी उपदेश दी लोड़ नहीं है क्योंकि ओह अपने सच्चे स्वरूप दे विच स्थित हो गए हन। जो कुछ सुभाविक चाल चलन तुहानूं प्राप्त होवे तां देना लैना बोलना चलना आदि सारे कारज करो, पर अंदरों अभिमान कुछ ना करो, अभिमान रहित होकर काम करो। ये ज्ञान सब तो श्रेष्ठ है। सो देखो भगवान वाल्मीकि जी सानू बड़ा सोहना अखीर दे उते दसदे हन कि जो साडा सुभाविक जो असी संसार दे विच कारज करदे हन देना लैना बोलना चलना आदि सारे सानू कारज करने चाहिए हन, पर अंदरों सानू कोई अभिमान नहीं होना चाहिए। अपने अभिमान नू दूर करके असी ये संसार दे विच विचरना है। यही ही ज्ञान सब तो श्रेष्ठ है। अपने अभिमान नू दूर करो तो संसार दे विच अपने कारज करो। जो बोले सो निरपै। भगवान वाल्मीकि महाराज की जय। जय वाल्मीकि जय वाल्मीकि जय वाल्मीकि।